श्रीकाल मैं बैरियाट्रिक कोआर्डिनेटर जम्मू हॉस्पिटल जलंधर तो आज सरना साडे पेशेंट है मिस्टर हरवंत सिंह जिन्होंने सर तो 7 दिन पहला मिनी गैस्ट्रिक बाईपास सर्जरी कराई है। आज ਅਸੀਂ ਇਹਨਾਂ ਦਾ ਐਕਸਪੀਰੀਅੰਸ ਸ਼ੇਅਰ ਕਰਦੇ ਹਾਂ। ਉਹਨਾਂ ਨੂੰ 7 ਦਿਨ ਬਾਅਦ ਕਿਦਾਂ ਦੀ ਫੀਲਿੰਗ ਆ ਰਹੀ ਹੈ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਤੁਹਾਡਾ? ਬਹੁਤ ਵਧੀਆ ਜੀ। ਤੁਸੀਂ ਸਭ ਤੋਂ ਪਹਿਲਾਂ ਦੱਸੋ ਤੁਹਾਡੀ ਏਜ ਕੀ ਹੈਗੀ ਹੈ, ਤੁਹਾਡਾ ਪ੍ਰੋਫੈਸ਼ਨ ਕੀ ਹੈਗਾ? ਮੇਰਾ ਪ੍ਰੋਫੈਸ਼ਨ ਹੈਗਾ ਟਰੱਕ ਡਰਾਈਵਰ ਤੇ ਮੈਂ ਏਜ ਹੈਗੀ 41 ਈਅਰ 올ਡ ਆ ਜੀ। ਤੁਸੀਂ ਸਰ ਤੋਂ 7 ਦਿਨ ਪਹਿਲਾਂ ਮਿਨੀ ਗੈਸਟ੍ਰਿਕ ਬਾਈਪਾਸ ਸਰਜਰੀ ਕਰਾਈ ਸੀਗੀ। ਤੁਹਾਡਾ ਕਿੰਨਾ weight ਸੀਗਾ, ਤੁਹਾਨੂੰ ਕੀ ਪ੍ਰੋਬਲਮਸ ਆ ਰਹੀਆਂ ਸੀਗੀਆਂ, ਤੁਸੀਂ ਸਰਜਰੀ ਕਰਾਉਣ ਦਾ ਡਿਸੀਜਨ ਲਿਆ? ਮੈਨੂੰ ਜ਼ਿਆਦਾ ਸਾਰਿਆਂ ਨਾਲੋਂ ਵੱਧ ਡਾਇਬੀਟੀਜ਼ ਦੀ ਪ੍ਰੋਬਲਮ ਸੀਗੀ ਤੇ ਬਲੱਡ ਪ੍ਰੈਸ਼ਰ ਤੇ ਕੈਸਟਰੋਲ ਜੀ। ਤੇ ਹੁਣ ਜੁਆਇੰਟ ਪੇਨ ਵੀ ਸਟਾਰਟ ਹੋ ਗਈ ਸੀ ਕਿਉਂਕਿ ਮੈਂ ਸਿਟਿੰਗ ਦਾ ਜੌਬ ਕਰਦਾ, ਟਰੱਕ ਡਰਾਈਵਰ ਮੈਂ ਕੈਨੇਡਾ ਦੇ ਵਿੱਚ ਜੀ। ਤੇ ਉਸ ਕਰਕੇ ਇਹ ਡਿਸੀਜਨ ਲਿਆ ਵੀ ਮੈਂ weight loss ਸਰਜਰੀ ਕਰਵਾਵਾਂ ਜੀ। ਕਿੰਨਾ weight ਸੀਗਾ ਸਰ ਤੁਹਾਡਾ ਉਸ ਟਾਈਮ? 175.5 ਸੀਗਾ। ਹੁਣ ਮੈਂ 7 ਡੇਜ਼ ਦੇ ਵਿੱਚ 7 kg ਲੂਜ਼ ਕੀਤਾ। ਠੀਕ ਹੈ। ਕਿਦਾਂ ਦੀ ਫੀਲਿੰਗ ਆ ਰਹੀ ਹੈ 7 kg ਰਿਡਿਊਸ ਕਰਕੇ? ਕੁਝ ਹਲਕਾ ਫੀਲ ਆ ਰਿਹਾ ਹੈ? ਹਾਂਜੀ, ਥੋੜਾ ਵੀ ਹਜੇ ਦਾ ਥੋੜਾ ਦਰਦ ਕਰਕੇ ਵੀ ਮਹਿਸੂਸ ਨਹੀਂ ਹੁੰਦਾ ਇਹਨਾਂ, ਪਰ ਮੱਚ ਬੈਟਰ ਫੀਲ ਵਧੀਆ ਕਰ ਰਿਹਾ ਹੈ। ਠੀਕ ਹੈ ਜੀ। ਤੁਹਾਡਾ 7 ਦਿਨ ਦਾ ਐਕਸਪੀਰੀਅੰਸ ਕਿਦਾਂ ਦਾ ਰਿਹਾ? ਕੋਈ ਪ੍ਰੋਬਲਮ ਤਾਂ ਨਹੀਂ ਆਈ ਤੁਹਾਨੂੰ? ਕੋਈ ਵੋਮਿਟਿੰਗ ਵਗੈਰਾ ਕੋਈ ਇਦਾਂ ਦੀ ਦਿੱਕਤ ਤਾਂ ਨਹੀਂ ਆਈ? ਨਹੀਂ, ਮੈਨੂੰ ਕੋਈ ਅਜੇ ਤੱਕ ਵੋਮਿਟਿੰਗ ਕੋਈ ਇਹੋ ਪ੍ਰੋਬਲਮ ਨਹੀਂ ਆਈ ਅਜੇ ਤੱਕ। ਤੁਸੀਂ ਕੰਫਰਟੇਬਲ ਫੀਲ ਕਰ ਰਹੇ ਹੋ ਸਰਜਰੀ ਹਾਂਜੀ ਦੇ ਬਿਲਕੁਲ। ਬਾਅਦ? ਹਾਂਜੀ ਬਿਲਕੁਲ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ, ਕੋਈ ਪੇਨ ਨਹੀਂ ਕਿਤੇ ਵੀ ਹੈਗੀ। ਠੀਕ ਹੈ ਜੀ। ਬੜੇ ਸਾਰੇ ਲੋਕੀ ਆਪਰੇਸ਼ਨ ਦੇ ਨਾਂ ਤੋਂ ਡਰਦੇ, ਉਹਨਾਂ ਨੂੰ ਲੱਗਦਾ ਪਤਾ ਨਹੀਂ ਕੀ ਹੋ ਜਾਣਾ ਆਪਰੇਸ਼ਨ ਕਰਾ ਕੇ, ਔਰ ਇੰਨੀ ਸਾਰੀ ਪ੍ਰੋਬਲਮਸ ਦੇ ਨਾਲ ਰਹਿਣਾ ਪਸੰਦ ਕਰਦੇ। ਤੁਸੀਂ ਆਪਣੀ ਸਰਜਰੀ ਕਰਾਈ, ਆਪਣੇ ਐਕਸਪੀਰੀਅੰਸ ਨਾਲ ਇੱਕ ਛੋਟਾ ਜਿਹਾ ਮੈਸੇਜ ਦਿਓ ਕਿ ਸਰਜਰੀ ਕਰਵਾਉਣਾ ਇੱਕ ਵਧੀਆ ਡਿਸੀਜਨ ਹੈਗਾ ਕਿ ਨਹੀਂ? ਜੇ ਤਾਂ ਇੰਨੀਆਂ ਪ੍ਰੋਬਲਮ ਹਨ ਲੈ ਕੇ ਨਾਲ ਚੱਲਦੇ ਜ਼ਿੰਦਗੀ ਦੇ, ਫਿਰ ਤਾਂ ਜ਼ਰੂਰੀ ਹੈ ਜੀ ਇਹ ਸਰਜਰੀ ਕਰਵਾਉਣੀ ਜੀ। ਜੇ ਆਪਾਂ ਕਹਿੰਦੇ ਨੇ ਵੀ ਆਪਣਾ ਡਾਈਟ ਕਰਕੇ ਕੰਟਰੋਲ ਕਰ ਸਕਦੇ, ਉਹ ਡਿਫਰੈਂਟ ਸਟੋਰੀ। ਜੇ ਨਹੀਂ ਹੁੰਦਾ ਤੇ ਇਹ ਸਰਜਰੀ ਬਹੁਤ ਵਧੀਆ ਸਰਜਰੀ ਆ, ਟੱਬ ਵਾਲਾ ਤੇ ਕੋਈ ਖਰਚਾ ਵੀ ਹੈ ਨਹੀਂ ਇੰਨਾ ਹਿਸਾਬ ਦੇ ਨਾਲ, ਤੇ ਗੁੱਡ ਚੀਜ਼ ਹੈ। ਨਿਊ ਲਾਈਫ ਹੈਗੀ ਤੁਹਾਡੇ ਲਈ, ਡਿਜ਼ੀਜ਼ ਫ੍ਰੀ। ਹਾਂਜੀ। ਮੈਡੀਸਨ ਤੋਂ ਛੋਟ ਮਿਲ ਜਾਂਦੀ ਆ, ਗੋਲੀਆਂ ਦਵਾਈਆਂ ਤੋਂ ਬਹੁਤ ਜ਼ਿਆਦਾ ਜੀ। ਤੁਹਾਡਾ ਜੰਮੂ ਹਸਪੀਟਲ ਨਾਲ, ਡਾਕਟਰ ਜੰਮੂ ਨਾਲ, ਤੇ ਸਟਾਫ ਨਾਲ ਐਕਸਪੀਰੀਅੰਸ ਕਿੱਦਾਂ ਦਾ ਰਿਹਾ? ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਆਈ ਤੁਹਾਡੇ ਸਟੇ ਦੇ ਵਿੱਚ ਉਹਦੇ ਬਾਅਦ? ਨਹੀਂ, ਕੋਈ ਪ੍ਰੋਬਲਮ ਨਹੀਂ ਆਈ ਜੀ। ਮੈਂ ਤਾਂ ਜੀ ਬਾਹਰਲੇ ਮੁਲਕ ਚੋਂ ਆਇਆ ਤੇ ਬਾਹਰਲੇ ਮੁਲਕਾਂ ਨੂੰ ਟ੍ਰੀਟ ਹੋਇਆ ਵਧੀਆ, ਸਫਾਈ ਤੇ ਵਧੀਆ ਮਾਹੌਲ ਇੱਥੋਂ ਦਾ ਹਸਪੀਟਲ ਦਾ, ਚੰਗਾ ਗੁੱਡ ਸਟਾਫ ਆ। ਤੁਸੀਂ ਸੈਟੀਸਫਾਈ ਹੋ ਸਾਰੀ ਸਰਵਿਸਿਜ਼ ਦੇ ਨਾਲ? ਹਾਂਜੀ, ਪੂਰਾ ਸੈਟੀਸਫਾਈ। ਬੜੇ ਸਾਰੇ ਲੋਕੀ ਚਾਹੁੰਦੇ ਆਪਰੇਸ਼ਨ ਤੋਂ ਪਹਿਲਾਂ ਜਿਹਨਾਂ ਨੇ ਆਪਰੇਸ਼ਨ ਕਰਾਇਆ ਇੱਕ ਵਾਰੀ ਉਹਨਾਂ ਨਾਲ ਗੱਲ ਕਰ ਲਈ। ਤੁਹਾਡੇ ਕੋਲ ਇੰਨਾ ਟਾਈਮ ਹੁੰਦਾ ਅਗਰ ਤੁਹਾਨੂੰ ਕੋਈ ਫੋਨ ਕਰਨਾ ਚਾਹੇ, ਤੁਸੀਂ ਆਪਣਾ ਐਕਸਪੀਰੀਅੰਸ ਸ਼ੇਅਰ ਕਰ ਸਕਦੇ ਹੋ? ਹਾਂਜੀ ਕਰ ਸਕਦੇ। ਤੁਸੀਂ ਆਪਣਾ ਇੱਕ ਵਾਰੀ ਕੰਟੈਕਟ ਨੰਬਰ ਦੱਸ ਦੋਗੇ ਪਲੀਜ਼? ਮੇਰਾ ਕੰਟੈਕਟ ਨੰਬਰ ਕੈਨੇਡਾ ਦਾ ਹੁਣ ਤਾਂ ਮੈਂ ਚਲੇ ਜਾਣਾ ਨੈਕਸਟ ਵੀਕ ਬੈਕ, ਤੇ 4036677066 ਕੈਲਗਰੀ ਦਾ ਨੰਬਰ ਹੈ, ਜਦੋਂ ਮਰਜ਼ੀ ਕਾਲ ਕਰ ਸਕਦੇ ਹੋ। ਥੈਂਕ ਯੂ ਸੋ ਮਚ ਤੁਹਾਡਾ ਐਕਸਪੀਰੀਅੰਸ ਸ਼ੇਅਰ ਕਰਨ ਲਈ। ਆਲ ਦ ਬੈਸਟ। ਥੈਂਕ ਯੂ।